ਸੂਫੀ ਗਾਇਕਾ ਨੂਰਾ ਅਤੇ ਉਸਦੇ ਸਾਥੀਆਂ ਦੇ ਵੱਲੋਂ ਇੱਕ ਲੁਟੇਰੇ ਨੂੰ ਕਾਬੂ ਕੀਤਾ ਗਿਆ। ਦੋ ਲੁਟੇਰੇ ਭੱਜ ਗਏ, ਇੱਕ ਇਹਨਾਂ ਦੇ ਧੱਕੇ ਚੜ ਗਿਆ। ਕੁੱਲ ਤਿੰਨ ਲੁਟੇਰੇ ਸੀ ਜੋ ਇੱਕ ਜੋਮੈਟੋ ਬੁਆਏ ਦੀ ਲੁੱਟਖੋ ਕਰਦੇ ਪਏ ਸੀ। ਇਹਨਾਂ ਨੂੰ ਨੂਰਾ ਦੀ ਗੱਡੀ ਆਈ, ਜਿਸ ਨੇ ਆਪਣੇ ਸਾਥੀਆਂ ਦੇ ਨਾਲ ਇਹਨਾਂ ਦੇ ਵਿੱਚੋਂ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ ਤੇ ਜੋਮੈਟੋ ਬੁਆਏ ਦਾ ਬਚਾਅ ਕੀਤਾ। ਜੋਮੈਟੋ ਬੁਆਏ ਦਾ ਮੋਬਾਈਲ ਖੋ ਕੇ ਇਹ ਲੁਟੇਰੇ ਭੱਜ ਰਹੇ ਸੀ ਤਾਂ ਗਾਇਕਾ ਨੂਰਾ ਅਤੇ ਉਸਦੇ ਸਾਥੀਆਂ ਦੇ ਵੱਲੋਂ ਇਸ ਦਾ ਬਚਾਅ ਕੀਤਾ ਗਿਆ। ਜਲੰਧਰ ਦੇ ਵਿੱਚ ਸੂਫੀ ਗਾਇਕਾ ਨੂਰਾ ਜਦੋਂ ਵਡਾਲਾ ਚੌਂਕ ਨੇੜੇ ਪ੍ਰੋਗਰਾਮ ਕਰਕੇ ਪਰਤ ਰਹੇ ਸੀ ਤਾਂ ਗੁਰੂ ਨਾਨਕ ਚੌਂਕ ਨੇੜੇ ਇਹ ਹਾਦਸਾ ਹੋਇਆ। ਜੋਮੈਟੋ ਦੇ ਵਿੱਚ ਕੰਮ ਕਰਦੇ ਨੌਜਵਾਨ ਦੇ ਨਾਲ ਲੁੱਟਖੋ ਦੇਖੀ ਤਾਂ ਸਹਾਇਤਾ ਦੇ ਲਈ ਅੱਗੇ ਆਈ। ਮੋਬਾਈਲ ਸਨੈਚ ਕਰਕੇ ਜਦੋਂ ਭੱਜਣ ਲੱਗੇ ਤਾਂ ਸਟਾਫ ਨੇ ਉਹਨਾਂ ਦੇ ਪਿੱਛੇ ਗੱਡੀ ਲਗਾ ਲਈ, ਅੱਗੇ ਜਾ ਕੇ ਉਹਨਾਂ ਨੂੰ ਕਾਬੂ ਕੀਤਾ। ਦੋ ਲੁਟੇਰੇ ਮੌਕੇ ਤੋਂ ਭੱਜ ਗਏ, ਇੱਕ ਇਹਨਾਂ ਦੇ ਵੱਲੋਂ ਕਾਬੂ ਕੀਤਾ ਗਿਆ ਜਿਸ ਨੂੰ ਪੁਲਿਸ ਦੇ ਹਵਾਲੇ ਕੀਤਾ, ਤਾਂ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਮਿਤੀ 16/7/24 ਨੂੰ ਅਰਲੀ ਮਾਰਨਿੰਗ ਕਰੀਬ 4 ਵਜੇ ਐਡਵੀਜ਼ਨ ਨੰਬਰ 4 ਦੇ ਵਿੱਚ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀ ਕਿ BMC ਚੌਂਕ ਦੇ ਲਾਗੇ ਪੈਟਰੋਲ ਪੰਪ ਦੇ ਲਾਗੇ ਜਿਹੜੀ ਹੈਗੀ ਹੈ ਇੱਕ ਸਨੈਚਿੰਗ ਦੀ ਜਿਹੜੀ ਵਾਰਦਾਤ ਹੋਈ ਹੈ। ਤੋ ਉਸਦੇ ਸੰਬੰਧ ਵਿੱਚ ਜਿਹੜਾ ਹੈਗਾ ਡਿਊਟੀ ਅਫਸਰ SI ਸਰਜੀਤ ਸਿੰਘ ਜਿਹੜਾ ਹੈਗਾ ਉਹ ਮੌਕੇ 'ਤੇ ਗਿਆ ਸੀਗਾ। ਅਤੇ ਜਦੋਂ ਮੌਕੇ 'ਤੇ ਜਾ ਕੇ ਪਤਾ ਲੱਗਿਆ ਕਿ ਵੀ ਇਹ ਜਿਹੜਾ ਪ੍ਰੀਤਮ ਕੁਮਾਰ ਨਾਂ ਦਾ ਬੰਦਾ ਜਿਹੜਾ ਕਿ ਜੋਮੈਟੋ ਦੇ ਵਿੱਚ ਨੌਕਰੀ ਕਰਦਾ ਹੈ ਇਹਨੂੰ ਜਿਹੜਾ ਹੈਗਾ 3 ਮੋਟਰਸਾਈਕਲ ਸਵਾਰਾਂ ਨੇ ਰੋਕ ਕੇ ਇਹਦੇ ਕੋਲ ਜਿਹੜਾ ਮੋਬਾਈਲ ਫੋਨ ਖੋਲਿਆ ਸੀ। ਇਹਦਾ ਮੇਨ ਟਾਈਮ ਉਸੀ ਸਮੇਂ ਜਿਹੜੇ ਹੈਗੇ ਨੇ ਗਾਇਕਾ ਹੈਗੀ ਹੈ ਜੋਤੀ ਮੁੰਡਾ ਉਹ ਆਪਣੇ ਸਟਾਫ ਦੇ ਨਾਲ ਜਿਹੜਾ ਉੱਥੋਂ ਲਾਗੇ ਦੇ ਲੰਘ ਰਹੇ ਸੀਗੇ ਤਾਂ ਉਹ ਵੀ ਮਦਦ ਵਾਸਤੇ ਰੁਕੇ ਇਸ ਮਤਲਬ ਜੋਮੈਟੋ ਵਾਲੇ ਲੜਕੇ ਦੀ ਤਾਂ ਉਹਨਾਂ ਨੂੰ ਵੇਖ ਕੇ ਜਿਹੜੇ ਇਹ 3 ਮੋਟਰਸਾਈਕਲ ਸਵਾਰ ਹੈਗੇ ਨੇ ਇਹ ਉਹਦਾ ਮੋਬਾਈਲ ਸਨੈਚ ਕਰਕੇ ਭੱਜਣ ਲੱਗੇ ਤਾਂ ਉਹ ਨੂਰਾ ਸਿਸਟਰ ਦੇ ਜਿਹੜੇ ਸਟਾਫ ਹੈਗੇ ਆ ਉਹਨਾਂ ਨੇ ਇਹਨਾਂ ਨੂੰ ਮਗਰ ਮਤਲਬ ਗੱਡੀ ਲਾ ਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਪਰ ਜਿਨ੍ਹਾਂ ਦੇ ਵਿੱਚੋਂ ਐਟ ਦੀ ਸਪੋਟ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਮੁਲਜ਼ਮ ਐਪਰੀਹੈਂਸ਼ਨ ਹੋਈ ਆ ਉਹਦੀ ਅਤੇ 2 ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹ ਜਿਹੜਾ ਆਪਣਾ ਮੋਟਰਸਾਈਕਲ ਸੀਗਾ ਉਹ ਸੁੱਟ ਕੇ ਉਹ ਉੱਥੋਂ ਭੱਜ ਗਏ ਸੀਗੇ ਜੋ ਹੁਣ ਇਸ ਪੂਰੇ ਜਿਹੜਾ ਹੈਗਾ ਬਕੂਏ ਦੀ ਜਿਹੜੀ ਵੇਰੀਫਿਕੇਸ਼ਨ SHO ਡਿਵੀਜ਼ਨ 4 ਵੱਲੋਂ ਕੀਤੀ ਗਈ ਹੈ ਅਤੇ ਜਿਹੜਾ ਪ੍ਰੀਤਮ ਕੁਮਾਰ ਦਾ ਜਿਹੜਾ ਹੈਗਾ ਬਿਆਨ ਲਿਖਿਆ ਗਿਆ ਉਹਦੇ ਬਿਆਨ ਦੇ ਅਕੋਰਡਿੰਗਲੀ ਜਿਹੜਾ ਹੈਗਾ ਵਾ ਸੈਕਸ਼ਨ 307(3)(5)(BN) ਇਸ ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਜੀਤਾ ਵਗੈਰਾ ਅਤੇ ਜਿਹੜਾ ਅਸੀਂ ਇਹ ਖਿਲਾਫ਼ ਇਹ ਮੁਕੱਦਮਾ ਦਰਜ ਕਰਨ ਲੱਗੇ ਹਾਂ ਕੀਤਾ ਜਾ ਰਿਹਾ। ਤੋ ਫਿਲਹਾਲ ਜਿਹੜਾ ਹੈਗਾ ਜਿਹੜੇ ਇਹਦੇ ਨਾਲ ਦੇ 2 ਹੈਗੇ ਨੇ ਹੋਰ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਐਪਰੀਹੈਂਸ਼ਨ ਵਾਸਤੇ ਜਿਹੜਾ ਹੈਗਾ ਪੁਲਿਸ ਪਾਰਟੀ ਜਿਹੜੀ ਹੈਗੀ ਆ ਉਹ ਅਸੀਂ ਰਵਾਨਾ ਕੀਤੀਆਂ ਹੋਈਆਂ ਨੇ। ਤੋ ਪ੍ਰੋਪਰਲੀ ਇਹਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈਗੀ ਹੈ ਕਿ ਜਿਹੜਾ ਇਹ ਲੁਟਿੰਗ ਜਿਹੜੀ ਇਹਨਾਂ ਨੇ ਕੀਤੀ ਹੈਗੀ ਆ ਇਹ ਕਿੰਨੀ ਆ ਕਿੰਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ ਹੈਗੀਆਂ ਨੇ ਜਾਂ ਇਹ ਜਾਂ ਰਾਤ ਬਰਾਤੀ ਜਿਹੜੇ ਹੈਗੇ ਕੋਲੇ ਕੋਲੇ ਲੋਕਾਂ ਵੱਡੇ ਪ੍ਰੋਪਰ ਜਿਹੜਾ ਹੈਗਾ ਇੰਟੈਰੋਗੇਸ਼ਨ ਜਿਹੜੀ ਹੈਗੀ ਉਹ ਅਸੀਂ ਕਰਾਂਗੇ।